ਮੈਂ ਸਰਬਾਂ ਦੇ ਥੱਕ ਪਿਆ ਤੇਰੇ ਪਿਆਰ ਦਾ ਅਜਬ ਸਵਾਲ ਹੈ ਤੇਰੀ ਨੀਅਤ ਦੀ ਰਕਮ ਵਿੱਚ ਫਰਕ ਹੁੰਦਾ ਹੈ ਹੱਲ ਹੋਈ ਨਹੀਂ ਬੱਟੀਆਂ ਨਾਲ ਔਰ ਤਕਸੀਮ ਵਿੱਚ ਜਾ ਕੇ ਵਾਅਦਿਆਂ ਦੇ ਦੇਵਾਂ ਵਾਜ਼ੇ ਜਦਣ ਮਿਸਾਲ ਹੈ ਥੱਲੇ ਮੌਜ਼ਮੀ ਸਿਫਰ ਲਿਖੀ ਵੈਂਦਾ ਹੈ ਤਫਰੀਕ ਦੀ ਅਜਬ ਕਮਾਲ ਹੈ ਇਸ ਦੇ ਨਾਲ ਹੀ ਜਨਾਬ ਮੈਂ ਦਾਵਤੇ ਸੁਖਨ ਦੇਸਾਂ ਬਈ ਅਸਲਮ ਖਲਸ਼ ਸਾਹਿਬ ਨੂੰ ਕਿ ਉਹ ਸਟੇਜ ਤੇ ਆ ਕੇ ਤੇ ਆਪਣਾ ਕਲਾਮ ਸੁਣਾਉਣ ਤੁਹਾਡੀ ਭਰਪੂਰ ਤਾੜੀਆਂ ਦੇ ਕਰਕਾਰ ਹੈ ਜਨਾਬ ਤਸ਼ਰੀਫ ਫਰਮਾਇਨ ਅਸਲਮ ਖਲਸ਼ ਸਾਹਿਬ ਬਿਸਮਿਲਲਾਹ ਰਹਿਮਾਨ ਰਹੀਮ ਤਮਾਮ ਦੋਸਤਾਂ ਨੂੰ ਮੇਰਾ ਮੁਹੱਬਤ ਭਰਿਆ ਸਲਾਮ ਤੌਹੀਦ ਵਾਲੀ ਮਜਬੂਰੀ ਏ ਨਹੀਂ ਤੇ ਸਾਫ ਖੁਦਾ ਮੰਨ ਲੈਂਦਾ ਸਜਦੇ ਦਿੰਦਾ ਤੌਹੀਦ ਵਾਲੀ ਮਜਬੂਰੀ ਏ ਨਹੀਂ ਤੇ ਸਾਫ ਖੁਦਾ ਮੰਨ ਲੈਂਦਾ ਸਜਦੇ ਦਿੰਦਾ ਤੇਰਾ ਜਲਵਾ ਤੂਰ ਸਵਾ ਕਰ ਛੋੜੇ ਨਹੀਂ ਮੂਸਾ ਝਲਕ ਪਹਿਚੈਂਦਾ ਤੇ ਗਿਰ ਬਹਿੰਦਾ ਤੇਰੀ ਮਿਸਲ ਬਰਾਬਰ ਕੋਈ ਨਹੀਂ ਲੱਭਦਾ ਰਿਹਾ ਹਰ ਕੋਈ ਢੇਰ ਡੁਢੇਂਦਾ ਤ੍ਰਾਣ ਮਰਿੰਦਾ ਤਾਂ ਅਸਲਮ ਖਲਸ਼ ਬੇਵੱਸ ਹੋ ਕੇ ਤੈਨੂੰ ਰੱਬ ਆਪ ਛੁੜੇਂਦਾ ਫਖਰ ਕਰੇਂਦਾ ਤੇਰੀ ਜ਼ਾਤ ਸਿਵਾ ਸਾਡਾ ਆਸਰਾ ਹੀ ਕੋਈ ਨਹੀਂ ਤੇ ਤੈਨੂੰ ਕਿਵੇਂ ਤੁਹਾਡਾ ਪਿਆਰ ਸਲਾਮਤ ਰਾਸੀ ਆ ਬਹੁਤ ਗੱਲ ਵੀ ਗਿਆ ਮੇਰੀ ਜਾਨ ਤੁਸਾਂ ਦੀ ਰੱਬ ਕੋਲ ਅਮਾਨਤ ਰਾਸੀ ਤੇ ਮੇਰੇ ਦਿਲ ਤੇ ਮੋਰ ਤੁਹਾਡੇ ਨਾਂ ਦੀ ਤਹਰੀਰ ਜ਼ਮਾਨਤ ਰਾਸੀ ਮੈਂ ਤਾਂ ਰੱਬ ਤੂੰ ਪਹਿਲ ਤੁਸਾਂ ਦਾ ਪੁੱਛਾਂ ਭਾਵੇਂ ਖਲਸ਼ ਕਿਆਮਤ ਰਾਸੀ ਤੇਰੇ ਵਰਗੇ ਹੋਰ ਕਿਦਾਈ ਨਹੀਂ ਵੇਖੇ ਤੇਰੇ ਵਰਗੇ ਹੋਰ ਕਿਦਾਈ ਨਹੀਂ ਵੇਖੇ ਦਿਲ ਢੇਰ ਤਲਾਸ਼ ਚ ਰਿਹਾ ਤੇਰਾ ਨੇਮੋਲ ਬਦਲ ਕਿਦਾਈ ਹੋਵੇ ਅਯੋਕਾ ਭਲਵਾ ਵੀ ਨਹੀਂ ਪਿਆ ਤੇ ਤੂੰ ਸੋਖੇ ਖਲਸ਼ ਦੀ ਜ਼ਿੰਦਗੀ ਦਾ ਹੋਵੇਂ ਕੋਲ ਤਾਂ ਦੁੱਖ ਵੀ ਕਿਹਾ ਅੱਲਾ ਪਾਕ ਦੀ ਇਸ ਕਾਇਨਾਤ ਦੇ ਵਿੱਚ ਮੈਨੂੰ ਕੋਈ ਨਹੀਂ ਤੇਰੇ ਜਿਹਾ ਮਿਹਰਬਾਨੀ ਬਸ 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 ਬਸ